हाय रब ने ना किन्ना हुस्न दिता जमा कहर कमाउनी आ। सतगुरु प्लीज मेरा बांह छड मेरी। ओ बांह छड्डन नु थोड़ी फड़ी आ। ओ हो हो वैसे शक्ल तो तू लगदा नहीं हैगा भी कुड़ी भी छेड़ी होनी है तू कदे। ओ तुसी दारू पीने हो? हां मैं भी लेट हो रहा लगदा चल दावा ठीक है ओके। ओ भाई रे यार हुआ है ओए ए ओए ओ डॉक्यूमेंट कौन सा नहीं तेनू दे दे डॉक्यूमेंट। हाय हाय ओए बाय। ओए तेरी हिम्मत है कि मेरी भैन नु चलाउन दी? ओ तू कौन है ओए कौन है तू? मेरा भाईया ओए बस बई पर सिमर नू तोड़ के रखता वह हादसे ने। बाकी यार ओदे माँ बाप जाने तो बाद ओदा भराई सहारा दी। वह हस के लंघ जाती पर दस दी गल नहीं नुकसान भी हो सकता मेरे बस दी गल नहीं। रेशमी जुल्फ नू मानता बन के कंगा लगन लगा है हुण रोग अवला लगूगा कोई चंगा लगन लगा है कोई चंगा लगन लगा है। ਸਿਮਰ ਤੂੰ ਅੱਜ ਫੇਰ ਆ ਗਿਆ। ਉਹ ਯਾਰ ਮੈਂ ਤਾਂ ਮੋਟਰਸਾਈਕਲ ਜਾ ਠੀਕ ਕਰਾਉਣਾ ਸੀਗਾ। ਚੰਗਾ ਭਲਾ ਤਾਂ ਚੱਲੀ ਜਾਂਦਾ। ਉਹ ਚੱਲੀ ਤਾਂ ਜਾਂਦਾ ਪਰ ਵਿੱਚ ਦੀ ਖੜ ਜਾਂਦਾ ਰਿਸਟਾਰਟ ਨਹੀਂ ਹੁੰਦਾ। ਹੁਣ ਵੀ ਧੱਕਾ ਲਾ ਕੇ ਸਟਾਰਟ ਕਰ ਕੇ ਲਿਆ। ਚੱਲ ਕੋਈ ਨਾ ਤੂੰ ਕਰਵਾ ਲੈ ਠੀਕ ਆਪਣਾ ਮੋਟਰਸਾਈਕਲ। ਓਏ ਤੂੰ ਕਿੱਥੇ ਚੱਲੀ ਆ ਟਿਫਨ ਲੈ ਕੇ? ਖੇਤ ਖੂਤ ਰੋਟੀ ਬਣਾਉਣ ਜਾਂਦੀ ਕਿਸੇ ਦੀ? ਨਹੀਂ ਹੋਰ ਫਿਰ ਕਿੱਥੇ ਜਾ ਰਹੀ ਆ? ਮੇਰਾ ਮੂਡ ਜਿਹਾ ਠੀਕ ਨਹੀਂ ਸੀ ਸਿਵੇ ਅੱਜ ਚੱਲੀ ਆ। ਸਿਵਿਆਂ 'ਚ ਉਹ ਜਦੋਂ ਮੂਡ ਨਹੀਂ ਠੀਕ ਹੁੰਦਾ ਅਗਲਾ ਕੋਈ ਮੌਲ ਜਾਂਦਾ ਕੈਫੇ ਜਾਂਦਾ ਮੂਵੀ ਦੇਖਣ ਜਾਂਦਾ ਪਰ ਸਿਵਿਆਂ 'ਚ ਕੌਣ ਜਾਂਦਾ? ਸਿਵਿਆਂ 'ਚ ਤਾਂ ਸਾਰਾ ਕੁਝ ਆ ਮੇਰਾ ਮੇਰੇ ਮਾਂ ਬਾਪ ਮੇਰਾ ਵੀਰਾ। ਤੈਨੂੰ ਪਤਾ ਅੱਜ ਮੇਰੇ ਵੀਰੇ ਦਾ ਜਨਮ ਦਿਨ ਆ। ਐਂ ਜਿੱਦਣ ਜਨਮ ਦਿਨ ਹੁੰਦਾ ਸੀ ਨਾ ਮੈਂ ਵੀਰੇ ਨੂੰ ਆਪਣੇ ਹੱਥੀ ਖੀਰ ਖਵਾਉਂਦੀ ਹੁੰਦੀ ਸੀ ਬਣਾ ਕੇ। ਹੁਣ ਤਾਂ ਮੇਰਾ ਵੀਰਾ ਹੈ ਨਹੀਂ। ਬਸ ਜਦੋਂ ਦਾ ਵੀਰਾ ਗਿਆ ਖੀਰ ਬਣਾ ਕੇ ਸਿਵਿਆਂ 'ਚ ਚਲੇ ਜਾਂਦੀ ਹਾਂ। ਉੱਥੇ ਕੁਝ ਬੂਟੇ ਲੱਗੇ ਹੋਏ ਆ ਉਹਨਾਂ ਦੇ ਸ਼ਾਮੀ ਬੈਠ ਕੇ ਮੁੜ ਆਉਂਦੀ ਹਾਂ। ਅੱਛਾ ਉਹ ਸੌਰੀ ਯਾਰ ਮੈਨੂੰ ਪਤਾ ਨਹੀਂ ਸੀ ਅੱਜ ਤੇਰੇ ਵੀਰੇ ਦਾ ਜਨਮ ਦਿਨ ਹੈ। ਚੱਲ ਕੋਈ ਨਾ ਮੈਂ ਜਾਂਦੀ ਹਾਂ। ਉਹ ਰੁਕਿਓ ਇੱਕ ਮਿੰਟ। ਹੁਣ ਕੀ ਹੋ ਗਿਆ? ਮੈਂ ਵੀ ਚੱਲਦਾ ਤੁਹਾਡੇ ਨਾਲ। ਪਰ ਤੂੰ ਕੀ ਕਰੇਂਗਾ ਉੱਥੇ ਮੇਰੇ ਨਾਲ? ਉਹ ਯਾਰ ਮੈਂ ਚੱਲ ਜਾਊਂਗਾ ਵੈਸੇ ਵੀ ਤੁਸੀਂ ਇਕੱਲੇ ਜਾਓਗੇ ਨਾ ਇਕੱਲੇ ਬੰਦੇ ਦਾ ਮੂਡ ਹੋਰ ਖਰਾਬ ਹੋ ਜਾਂਦਾ। ਨਾਲੇ ਜੇ ਮੇਰੇ ਨਾਲ ਜਾਓਗੇ ਤੁਹਾਨੂੰ ਡਰ ਨਹੀਂ ਲੱਗਣਾ। ਅੱਛਾ ਵੇਖੀ ਕਿਤੇ ਤੇਰਾ ਡਰ ਨਾਲ ਮੂੰਹ ਤਾਂ ਨਾ ਨਿਕਲ ਜੇ। ਓਏ ਨਾ ਨਾ ਚੱਲ ਤੂੰ ਦੱਸ ਕਿੱਧਰ ਜਾਣਾ ਆਪਾਂ ਚੱਲਦੇ। ਚੱਲ ਠੀਕ ਹੈ ਚੱਲ। ਪਹਿਲਾਂ ਤਾਂ ਆਪਾਂ ਸਿੱਧਾ ਹੀ ਜਾਣਾ ਜਦੋਂ ਮੋੜ ਆਊ ਮੈਂ ਦੱਸ ਦੂੰਗੀ। ਓਕੇ ਕਿੰਨੀ ਸੁੰਨੀ ਜਗ੍ਹਾ ਹੈ ਨਾ ਯਾਰ। ਹੋਰ ਸਿਵਿਆਂ 'ਚ ਮੇਲਾ ਲੱਗੂਗਾ ਸਿਵੇ ਸੁੰਨੇ ਹੁੰਦੇ ਨੇ। ਉਹ ਯਾਰ ਤੈਨੂੰ ਸੱਚੀ ਡਰ ਨਹੀਂ ਲੱਗਿਆ ਆਉਂਦੀ ਨੂਰੇ? ਯਾਰ ਤੂੰ ਮੇਰਾ ਮੂਡ ਨਾ ਖਰਾਬ ਕਰ ਅੱਗੇ ਬਹੁਤ ਖਰਾਬ ਆ। ਡਰ ਕਾਹਦਾ ਇੱਥੇ? ਜਦੋਂ ਬੈਠਣਾ ਨਾ ਤਾਂ ਬੈਠ ਸਕਦਾ ਨਹੀਂ ਤਾਂ ਚੱਲ ਜਾ। ਉਹ ਨਹੀਂ ਨਹੀਂ ਚੱਲਣਾ ਤਾਂ ਕਿਉਂ ਹੈ ਬੈਠਣਾ। ਫਿਰ ਡਰ ਵਾਲੀਆਂ ਕਿਹੜੀਆਂ ਗੱਲਾਂ ਨੇ? ਅੱਜ ਉਹਦਾ ਸਿਵਿਆਂ 'ਚ ਜਾ ਕੇ ਆਇਆ ਜਮਜੂਤ ਹੀ ਦਿਖੀ ਜਾਂਦੇ ਨੇ। ਆਪ ਤਾਂ ਪੈ ਗਈ ਹੋਣੀ ਦੋ ਪੱਗ ਲਾ ਕੇ। ਮੈਨੂੰ ਇੱਥੇ ਡਰ ਲੱਗੀ ਜਾਂਦਾ। ਐਂ ਕਰਦਾ ਮੰਮੀ ਲੈ ਜਾ ਕੇ ਪੈ ਜਾਂਦਾ ਦੂਜੇ ਕਮਰੇ 'ਚ। ਸਤਿ ਸ਼੍ਰੀ ਅਕਾਲ ਮੰਮੀ ਜੀ। ਉਹ ਮੈਂ ਬਾਹਰ ਸੀ ਕਿਤੇ। ਹੋਰ ਦੱਸੋ ਕਿਵੇਂ ਹੋ ਤੁਸੀਂ? ਮਾਮਾ ਜੀ ਕਿਵੇਂ ਨੇ ਅਤੇ ਬਾਕੀ ਘਰ ਦੇ ਸਾਰੇ? ਅੱਛਾ ਹੋਰ ਫਿਰ
ਮੇਰੇ ਲਈ ਰਿਸ਼ਤਾ ਲੈ ਮਾਮੀ ਜੀ ਹਜੇ ਮੇਰਾ ਕੋਈ ਇਰਾਦਾ ਨਹੀਂ ਹੈਗਾ ਵਿਆਹ ਵਿਉਹ ਕਰਾਉਣ ਦਾ ਹਜੇ ਮੇਰੀ ਉਮਰ ਕਿੰਨੀ ਕੁ ਹੋਈ ਆ 22 ਸਾਲਾਂ ਦੀ ਤਾਂ ਹੈਗੀ ਆ ਮੈਂ ਨਹੀਂ ਕਰਾਉਣਾ ਹਜੇ ਵਿਆਹ ਉਹ ਲਾ ਨਿੱਕੇ ਉਹ ਯਾਰ ਜੀਰੀ ਵੱਢਣੀ ਆ ਬਾਪੂ ਮੈਨੂੰ ਫੋਨ ਕਰੀ ਜਾਂਦਾ ਯਾਰ ਹਾਂ ਬਈ ਕਰੋ ਕੰਮ ਯਾਰ ਹਾਂ ਚੰਗਾ ਉਹ ਕਿਵੇਂ ਪਾਲੀ ਬਾਈ ਉਹ ਠੀਕ ਆ ਤੂੰ ਦੱਸ ਉਹ ਠੀਕ ਆ ਯਾਰ ਮੈਂ ਤਾਂ ਮੋਟਰਸਾਈਕਲ ਜਿਹਾ ਦਿਖਾਉਣ ਆਇਆ ਸੀਗਾ ਉਹ ਕੀ ਗੱਲ ਆ ਬੜੇ ਚੱਕਰ ਲੱਗ ਰਹੇ ਨੇ ਅੱਜ ਕੱਲ੍ਹ ਕੀ ਚੱਕਰ ਪੈ ਗਿਆ ਉਹ ਮੈਨੂੰ ਕੀ ਪਤਾ ਯਾਰ ਕੀ ਚੱਕਰ ਪੈ ਗਿਆ ਮਕੈਨਿਕ ਆ ਤੁਸੀਂ ਉਹ ਤਾਂ ਠੀਕ ਆ ਗੱਲ ਮੈਂ ਤੇਰੀ ਕਰ ਰਿਹਾ ਅੱਜ ਕੱਲ੍ਹ ਗੇੜੇ ਬਾਲੀ ਜਾ ਰਹੇ ਪਿੰਡ 'ਚ ਉਹ ਬਾਈ ਤਾਂ ਇੱਥੋਂ ਕੀ ਲੁਕਾਉਣਾ ਯਾਰ ਹੁਣ ਤੂੰ ਮੇਰੇ ਵਰਗਾ ਹੀ ਹੈ ਉਹ ਯਾਰ ਉਹ ਸਿਮਰ ਹੈ ਨਾ ਉਹ ਮੈਨੂੰ ਬਹੁਤ ਪਸੰਦ ਆ ਗਈ ਯਾਰ ਅੱਛਾ ਸਿਮਰ ਹਾਂ ਫਿਰ ਤਾਂ ਤੇਰੇ ਚਾਂਸ ਘੱਟ ਹੀ ਨੇ ਪਤਾ ਉਹ ਕਿਉਂ ਇੱਦਾਂ ਕਦੋਂ ਬੋਲ ਰਿਹਾ ਤੂੰ ਉਹ ਤੈਨੂੰ ਦੱਸੀ ਜਾਏਗੀ ਸਟੋਰੀ ਉਹਦੇ ਪਿੱਛੇ ਬਹੁਤ ਫਿਰਦੇ ਨੇ ਉਹ ਜੇ ਉਹਦੇ ਨੱਕ ਥੱਲੇ ਆਵੇ ਕੋਈ ਗੱਲ ਤਾਂ ਫਿਰ ਬਣੇ ਉਹ ਬਾਈ ਹੁਣ ਕਹਿੰਦਾ ਤਾਂ ਮੈਨੂੰ ਵੀ ਨਹੀਂ ਕੋਈ ਵੀ ਮੈਂ ਉਹਦੇ ਪਿੱਛੇ ਗੇੜੇ ਕੱਢਦਾ ਫਿਰਦਾ ਹੋਊਂਗਾ ਪਰ ਇਸ਼ਕ ਦਾ ਕੀ ਪਤਾ ਕਦੋਂ ਕਿੱਥੇ ਕਿਹਨੂੰ ਹੋ ਜੇ ਉਹ ਪਰ ਮੈਨੂੰ ਤੇਰੇ ਚਾਂਸ ਇੱਥੇ ਘੱਟ ਹੀ ਲੱਗਦੇ ਨੇ ਉਹ ਚੱਲ ਕੇ ਨਾ ਪ੍ਰਪੋਜ਼ ਤਾਂ ਕਰਦਾ ਬਾਅਦ 'ਚ ਦੇਖੀਓ ਯਾਰ ਕੀ ਬਣਦਾ ਉਹ ਇੱਕ ਵਾਰੀ ਸੋਚ ਲੈ ਜੇ ਕਿਸੇ ਹੋਰ ਕੁੜੀ ਨੇ ਨਾ ਕਰਤੀ ਤੇਰਾ ਇਕੱਲਾ ਦਿਲ ਹੀ ਟੁੱਟੂਗਾ ਜੇ ਇਹਨੇ ਨਾ ਕਰਤੀ ਦਿਲ ਦੇ ਨਾਲ ਤੇਰਾ ਹੱਡ ਵੀ ਟੁੱਟਣਗੇ ਉਹ ਐਂ ਕਿਉਂ ਕਰਦਾ ਯਾਰ ਤੂੰ ਤਾਂ ਹੌਂਸਲਾ ਹੀ ਤੋੜੀ ਜਾਂਦਾ ਓਏ ਹੌਂਸਲਾ ਨਹੀਂ ਬਈ ਤੈਨੂੰ ਮੈਂ ਸੱਚਾਈ ਦੇ ਦਰਸ਼ਨ ਕਰਾ ਰਿਹਾ ਸਿਮਰ ਹਾਂ ਦੱਸ ਉਹ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ ਕੀ ਗੱਲ ਕਰਨੀ ਸੀ ਆਈ ਲਵ ਯੂ ਯਾਰ ਲਵ ਯੂ ਤੂੰ ਮੈਨੂੰ ਲਵ ਯੂ ਕਿਹਾ ਕੀ ਹੋਇਆ ਖੜ ਜਾ ਤੈਨੂੰ ਤਾਂ ਮੈਂ ਦੱਸਦੀ ਓਏ ਮੈਨੂੰ ਲਵ ਯੂ ਕਿਹਾ ਓਏ ਉਹ ਐਂ ਥੋੜ੍ਹੀ ਕੁੱਟੂ ਯਾਰ ਮੈਨੂੰ ਉਹ ਚੰਗੀ ਭਲੀ ਵਧੀਆ ਤਾਂ ਗੱਲ ਕਰਦੀ ਹੈ ਮੇਰੇ ਨਾਲ ਉਹ ਸੋਚ ਲੈ ਭਰਾਵਾ ਪਰ ਮੈਂ ਇਸ ਗੱਲ ਦੀ ਗਰੰਟੀ ਨਹੀਂ ਲੈਂਦਾ ਹੈਗਾ ਉਹ ਸੋਚ ਲਿਆ ਹੁਣ ਤਾਂ ਜੱਟ ਉਹ ਤੋਂ ਹਾਂ ਖਰਾਕ ਹੀ ਹਟੂ ਉਹ ਚੰਗਾ ਮੈਨੂੰ ਕੰਮ ਕਰਨ ਦੇ ਜੀਰੀ ਬਣਾਉਣੀ ਉੱਧਰੋਂ ਅੱਜ ਫਿਰ ਗੇਟ ਬੰਦ ਪਿਆ ਯਾਰ ਦੋ ਤਿੰਨ ਗੇੜੇ ਲਾਤੇ ਸਵੇਰ ਦੇ ਚੱਲ ਛੱਡ ਘਰੇ ਡੀਕਦੇ ਹੋਣੇ ਮੰਮੀ ਡੈਡੀ ਚੱਲਦੇ ਹਾਂ ਫੇਰ ਇੱਧਰ ਕੀ ਚੱਕਰ ਆ ਬੜੇ ਗੇੜੇ ਵੱਜ ਰਹੇ ਆ ਸਾਡੇ ਪਿੰਡ 'ਚ ਓਏ ਯਾਰ ਮੈਂ ਤਾਂ ਲੰਘ ਰਿਹਾ ਸੀ ਨਾਲੇ ਵੈਸੇ ਵੀ ਤੁਹਾਡੇ ਪਿੰਡ ਵਿੱਚੋਂ ਲੰਘਣ ਲਈ ਕਿਸੇ ਦੀ ਪਰਮਿਸ਼ਨ ਲੈਣੀ ਪਊਗੀ ਉਹ ਪਿੰਡ 'ਚ ਤਾਂ ਚਾਹੇ ਡੇਰਾ ਲਗਾ ਲਾ ਗੱਲ ਤਾਂ ਸਾਡੀ ਗਲੀ ਦੀ ਆ ਉਹ ਚਲੋ ਛੱਡੋ ਯਾਰ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਵੈਸੇ ਆ ਸੂਟ ਬਹੁਤ ਜੱਚ ਰਿਹਾ ਤੁਹਾਡੇ ਦੇ ਉਹ ਲੈ ਇੱਦਾਂ ਕਿਉਂ ਕਰ ਰਹੇ ਹੋ ਤਾਰੀਫ ਹੀ ਕਰ ਰਹੇ ਹੋ ਤੁਹਾਡੀ ਤਾਰੀਫ ਕਰ ਰਹੇ ਹਾਂ ਕਿ ਲਾਈਨ ਮਾਰਦਾ ਪਿਆ ਉਹ ਯਾਰ ਲਾਈਨ ਹੋਊਗੀ ਤੇਰੇ 'ਤੇ ਇੰਪੋਸੀਬਲ ਨਾਲੇ ਮੇਰੀ ਸ਼ਕਲ ਦੇਖ ਕੇ ਲੱਗਦਾ ਵੀ ਮੈਂ ਇਹੋ ਜਿਹਾ ਨਾਲੇ ਵੈਸੇ ਵੀ ਸਾਡੇ ਘਰ ਦੇ ਨਾ ਆਪਣੇ ਲਈ ਸਿੰਪਲ ਜਿਹੀ ਕੁੜੀ ਲੱਭਣੀ ਹੈ ਜਿਹੜੀ ਘਰ ਦਾ ਸਾਰਾ ਕੰਮ ਕਰੇ ਚੱਲ ਕੋਈ ਨਾ ਫਿਰ ਲੱਭ ਲਾ ਮੈਂ ਕਿਹੜਾ ਤੇਰੇ ਨਾਲ ਫਸੀ ਜਾਂਦੀ ਹਾਂ ਲੱਭ ਲਾ ਆਪਣੇ ਟਾਈਪ ਦੀ ਓਏ ਉਹੀ ਤਾਂ ਗੱਲ ਹੈ ਤਾਂ ਹੀ ਤਾਂ ਕਹਿਣਾ ਵੀ ਤੁਸੀਂ ਕਰ ਦਿਓ ਮਿਹਰਬਾਨੀ ਜਵਾਕ 'ਤੇ ਤੁਸੀਂ ਕਰਵਾ ਦਿਓ ਸੈਟਿੰਗ ਹੁਣੀ ਨਾ ਕਰਵਾ ਦਾ ਤੇਰੀ ਸੈਟਿੰਗ ਮੈਰਿਜ ਬਿਊਰੋ ਨਹੀਂ ਖੋਲਿਆ ਹੋਇਆ ਮੇਰਾ ਚੱਲ ਠੀਕ ਆ ਫਿਰ ਓਏ ਯਾਰ ਗੱਲ ਤਾਂ ਸੁਣ ਲਓ ਮੈਂ ਉੱਦਾਂ ਥੋੜ੍ਹੀ ਕਹਿ ਰਿਹਾ ਓਏ ਯਾਰ ਰਿਸ਼ਤਾ ਕਰਾਉਣ ਨੂੰ ਕਹਿ ਰਿਹਾ ਉਹ ਵੀ ਫ੍ਰੀ 'ਚ ਨਹੀਂ ਇੱਕ ਤੋਲੇ ਦੀ ਸ਼ਾਮ ਪਾਉਣੀ ਆ ਚੱਲ ਕੋਈ ਨਾ ਦੇਖ ਲਾਂਗੇ ਠੀਕ ਆ ਓਹੋ ਅੱਜ ਤਾਂ ਗਰਮੀ ਵਾਲੀ ਆ ਉਹ ਪਤੰਦਰਾ ਮੈਨੂੰ ਤਾਂ ਸਰਦਾ ਨਹੀਂ ਗਾ ਹੱਥ ਕਾਲੇ ਕਰੇ ਬਣਾ ਤੂੰ ਇੱਥੇ ਬੈਠਾ ਸਾਰਾ ਦਿਨ ਗਰਮੀ 'ਚ ਕਿਉਂ ਮਰਦਾ ਹੈ ਉਹ ਬਾਈ ਨਾ ਮੈਨੂੰ ਗਰਮੀ ਲੱਗਦੀ ਹੈ ਨਾ ਠੰਡ ਲੱਗਦੀ ਹੈ ਨਾ ਧੁੱਪ ਲੱਗਦੀ ਹੈ ਨਾ ਛਾਂ ਲੱਗਦੀ ਹੈ ਮੇਰਾ ਧਿਆਨ ਤਾਂ ਬਸ ਸਿਮਰ 'ਚ ਹੀ ਰਹਿੰਦਾ ਅੱਛਾ ਫਿਰ ਉਹ ਫਿਰ ਕੀ ਯਾਰ ਮੇਰਾ ਤਾਂ ਬਾਈ ਜੀ ਨਹੀਂ ਲੱਗਦਾ ਹੁਣ ਉਹਦੇ ਬਿਨਾਂ ਮੈਂ ਤਾਂ ਉਹਨੂੰ ਪ੍ਰਪੋਜ਼ ਕਰਨਾ ਪਰ ਕੋਈ ਵਧੀਆ ਮੌਕਾ ਨਹੀਂ ਮਿਲ ਰਿਹਾ ਉਹ ਨਾਲੇ ਕਹਿੰਦਾ ਕੱਲ੍ਹ ਮੈਨੂੰ ਟੱਕਰੀ ਸੀ ਉਹ ਟੱਕਰੀ ਤਾਂ ਹੈਗੀ ਸੀ ਪਿੰਡ ਵਿਚਾਲੇ ਟੱਕਰੀ ਸੀ ਹੁਣ ਉੱਥੇ ਥੋੜ੍ਹੀ ਪ੍ਰਪੋਜ਼ ਕਰ ਸਕਦੇ ਤੀ ਉਹਨੂੰ ਉਹਦੇ ਸੁਭਾਅ ਦਾ ਤਾਂ ਪਤਾ ਤੈਨੂੰ ਐਂ ਬਾ ਕਿੱਥੇ ਬੇਇੱਜ਼ਤੀ ਕਰਦੇ ਉਹ ਤੂੰ ਐਂ ਕਰ ਤੂੰ ਉਹਦੇ ਘਰੇ ਵਗ ਜਾ ਉੱਥੇ ਜਾ ਕੇ ਕਰਦੇ ਪ੍ਰਪੋਜ਼ ਨਾਲੇ ਜੇ ਕੁੱਟਣ ਲੱਗੂਗੀ ਕਿਸੇ ਨੇ ਦੇਖਣਾ ਨਹੀਂ ਗਿਆ ਉਹ ਘਰੇ ਹੁਣ ਮੈਂ ਘਰੇ ਕਿਵੇਂ ਜਾਵਾਂ ਯਾਰ ਉਹਦੇ ਉਹ ਮੇਰੇ ਲਵੇ ਹੈਗਾ ਇੱਕ ਸਕੀਮ ਆ ਤੂੰ ਐਂ ਕਰ
मैं वो 2000 रुपया देना, तू ले जा फड़ के उन्हें फड़ा दी, ठीक है, नाले तेरा काम बन जूगा, नाले मैं पैसे दे देगा। चल ठीक है ना, ले मैं तेन फड़ा गले चो, काम मैं फिर ही करूँ, तू इतने गर्मी मरी जाना। अकल नहीं हैगी तेनू, तेनू नहीं दीना पिया, अब बोले वांगू बेड़ा तो ही इन्नी है, कोई ब्याह तरह है अरे त्यों के रखता ओए, मैं तेरी अखा है नहीं गिया, देख नहीं सकता सीगा, ओ मेरी तो अखा हैगी नहीं, तू गेट ते पानी छिड़की इन्नी हुण मैं की करा, ओ मैं गेट तो होंदी पई सी पहला, बेड़ा तो के हटी आ, मिट्टी अंदर जांदी सी, वैसे तू इत्थे का तो आया साडे घरे, ओ मैं तां पाली ने यार 2000 रुपया फड़ाया सीगा, ओ कहना सिमर नूं फड़ा दी, मैं तां आया सीगा। अच्छा ठीक है, फिर लिया पैसे। ओया फड़िया सच, ओ मैं एक गल करनी थी तोडे नाल। ना हुण की गल करनी है तू मेरे नाल? ओ जरूरी गल है। एहो जी केड़ी जरूरी गल है? ओ मैं ना तुम प्यार करदा सी। अच्छा प्यार करदा सी ना, अपनी हालत ता देख, प्रपोज करन वाली आ, लोग ता जदो कुड़ियां नूं प्रपोज करदे ने टॉर्चर कट के आंदे ने, तू देख के चुड्डू जिहा बणिया फिरदा। ओ की चुड्डू, मैं तां वधिया बण के आया सी, पानी छिड़कदा मेरे उत्ते। हां जी गलती तां मेरी है सारे, आउण तों पहले दरवाजा नहीं खड़का सकदा सी, नहीं तैनूं तां दिखदा ही नहीं पिया सी कि मैं पानी छिड़कदी पई सी, अखां तां है ही ना तेरे। जदों परियां वर्गी कुड़ी मूहरे होवे आ फिर किसे नूं कुछ भी ना हुंदा। बस बस रहण दे तू, आ छित्तर खाण वालियां नाल गल्लां ना कर, मेरा ना अज किसे नूं कुट्टण दा मूड नहीं हैगा, इस तों पहले मेरा मूड बणे तो तू तित्तर हो जा। मैं का तो कर दिया यार, मैं बाकी मुंडे वर्गा नहीं हैगा, कोई टाइम पास नहीं करना हैगा, मैं ब्याह करवाना तेरे नाल। ना करवाना है ने ब्याह, तू जा इथों। ओए यार मैं इतना माड़ा भी नहीं हैगा। मैं तेनू माड़ा कदों क्या, बस तेरी आ हरकत मेनू चंगी नहीं लगी। ओ सिमर की सिमर, तेनू एक बार कहते समझ नहीं आंदी, जा इथों। ओए यार समझिया कर, हुण तू ना आए नहीं जाना हैगा। ओ यार ऐं कदों कर दियां, इन्ना सोहना मुंडा तेरे ते मरदा, तू ही धक्के मारी जानी है, कमी दस मेरे च की है? कमी कमी तो तेरे च है, देख मैं उस मुंडे नूं हाँ करनी आ जो मैनूं प्रपोज मेरे तरीके नाल करूगा, हुण तू जा सकदा इत्थों। ओ यार पर के हां ना यार, मैं तां ही समझ लगदी उहदा तरीका की होया, इन्ना कुछ ट्राई करके देख लिया, मसां डरदे डरदे ने प्रपोज करिया सी, साली समझ नहीं लग रही हैगी यार। ओ पतंदरा तैं गुलाब दी थां ना पिस्टल लैके जाना सी। आहो चाहे उही पिस्टल नाल मेरे मत्थे ते गोली मारदी हो। ओ तैं की लोड करके जाना सी, नाले उहनूं कहड़ा सुपना आउंदा सी वी पिस्टल दी गोली हैगी कि ना। ओ गल तां तेरी सही है, स्कीमां तूं वधिया दसदा, तूं ऐं करां मोटरसाइकलां दा कम कर बंद परां, तू ऐ कर आशका नूं स्कीम देण वाली शॉप खोल ला, वधिया कम चलू तेरा। आहो इत्थे किद्दां कम ला ना, किसे धक्के चढ़ गया नाले मेरे छित्तर पऊगा नाले आप खाऊगा। ओए तू आपदा कम लोट कर, मेरा तां सरदा बई। ओ तरीका तेरा सही है पर एक प्रॉब्लम है यार। की हुण मैं पिस्तौल कित्थों लिआऊंगा? ओ आपदे यार दोस्त तों मंग लै। ओ यार मेरे यारां दोस्तां कोल तां जेब च रिचार्ज कराउण नूं पैसे नहीं हैगे, भाल लैणे डब्ब च पिस्तौल। ਕੋਈ ਹੈ ਨਹੀਂ ਜਾਣ ਪਛਾਣ ਸੇ ਦੋਸਤ ਕੋਈ? ਓ ਯਾਰ ਮੇਰੇ ਕਿੱਥੇ ਜਾਣ ਪਛਾਣ ਦੇ ਦੋਸਤ ਨੇ, ਨਾਲੇ ਬੈਲੀ ਬੰਦਾ ਤਾਂ ਪਰਾਂ ਦੀ ਹੋ ਕੇ ਲੰਘਦਾ। ਅੱਛਾ ਜੇ ਉਹਨਾਂ ਤੋਂ ਦੂਰ ਲੰਘਣਾ ਜਨਾਨੀ ਦੇ ਨੇੜੇ ਨੇੜੇ ਕਾਹਤੋਂ ਲੱਗਣਾ ਫਿਰ? ਓ ਯਾਰ ਉਹਦੇ ਦਾ ਦਿਲ ਆਇਆ ਹੋਇਆ, ਉਹ ਕਹਿੰਦੇ ਨਹੀਂ ਹੁੰਦੇ ਜਦੋਂ ਇਸ਼ਕ ਹੋ ਜਾਏ ਨਾ ਬੰਦਾ ਵੱਡੇ ਤੋਂ ਵੱਡਾ ਰਿਸਕ ਲੈ ਸਕਦਾ। ਉਹ ਫਿਰ ਚੱਕ ਲੈ ਰਿਸਕ, ਲੈ ਲੈ ਚੋਰੀ ਦਾ ਪਿਸਟਲ ਕੋਈ। ਆਹੋ ਜਿਹੋ ਜਿਹੀਆਂ ਗੱਲਾਂ ਤੂੰ ਕਰਦਾ ਨਾ, ਇਸ਼ਕ ਤੋਂ ਭਾਵੇਂ ਦੀ ਬਚੀ ਜਾਵਾਂ ਪੰਜਾਬ ਪੁਲਿਸ ਤੋਂ ਮਰਵਾਏਗਾ ਤੂੰ। ਉਹ ਤਾਂ ਮੈਨੂੰ ਵੀ ਪਤਾ ਹੈ ਪੰਜਾਬ ਪੁਲਿਸ ਦਾ ਕੀ ਹਾਲ ਕਰਦੀ ਹੈ, ਉਹ ਚੱਲ ਚੌੜਦੀ ਚੌੜਦੀ ਰਹੀ, ਹੁਣ ਇਹ ਦੱਸ ਅੱਗੇ ਕੀ ਕਰੇਗਾ।
ਉਹ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਹੈ, ਐ ਨਹੀਂ ਡੰਗ ਲੈਂਦਾ। ਇੱਥੇ ਕੀ ਕਰਦਾ ਪਿਆ? ਉਹ ਹੈਲੋ, ਕੀ ਚੱਕਰ ਆ ਸਾਡੇ ਘਰ ਦੇ ਬਾਹਰ ਕੀ ਕਰਦਾ ਪਿਆ? ਉਹ ਤੁਹਾਡਾ ਇੰਤਜ਼ਾਰ। ਉਦੋਂ ਘੱਟ ਬੇਇੱਜ਼ਤੀ ਹੋਈ ਸੀ ਜੋ ਅੱਜ ਫਿਰ ਮੂੰਹ ਚੱਕ ਕੇ ਕਰਾਉਣ ਆ ਗਿਆ। ਓਏ ਅੱਜ ਜੱਟ ਬੇਇੱਜ਼ਤੀ ਕਰਾਉਣ ਨਹੀਂ, ਹਾਂ ਕਰਾਉਣ ਆਇਆ। ਹਾਂ, ਉਹ ਵੀ ਤੈਨੂੰ, ਸ਼ਕਲ ਦੇਖੀ ਆਪਣੀ। ਉਹ ਸਭ ਜਾਣਦਾ ਮੈਂ, ਪਿਆਰ ਤਾਂ ਤੁਸੀਂ ਮੈਨੂੰ ਕਰਦੇ ਹੋ, ਬਸ ਉੱਤੋਂ ਉੱਤੋਂ ਨਖਰਾ ਜਿਹਾ ਕਰੀ ਜਾਂਦਾ। ਓਏ ਉਹ ਤਾਂ ਮੈਨੂੰ ਉਸ ਦਿਨ ਤੇਰੇ ਭੋਲੇ ਜਿਹੇ ਚਿਹਰੇ 'ਤੇ ਤਾਂ ਤਰਸ ਆ ਗਿਆ, ਤਾਂ ਨਹੀਂ ਤੈਨੂੰ ਬਹੁਤਾ ਕੁਛ ਬੋਲੀ। ਕਿਤੇ ਤੂੰ ਮੇਰੇ ਤਰਸ ਨੂੰ ਪਿਆਰ ਤਾਂ ਨਹੀਂ ਸਮਝ ਬੈਠਾ? ਉਹ ਸਮਝ ਤਾਂ ਤੁਸੀਂ ਨਹੀਂ ਰਹੇ, ਮੈਂ ਤੁਹਾਨੂੰ ਸਮਝਾਉਣਾ ਵੀ ਹਾਂ ਅਤੇ ਦਿਖਾਉਣਾ ਵੀ ਹਾਂ ਕਿ ਤੁਸੀਂ ਮੈਨੂੰ ਕਿੰਨਾ ਕੁ ਪਿਆਰ ਕਰਦੇ ਹੋ। ਅੱਛਾ, ਚੱਲ ਦਿਖਾ, ਮੈਂ ਵੀ ਤਾਂ ਦੇਖਾਂ ਮੈਂ ਤੈਨੂੰ ਕਿੰਨਾ ਕੁ ਪਿਆਰ ਕਰਦੀ ਹਾਂ। ਉਹ ਖੜ ਜਾਓ ਮਾਲਕੋ, ਕਾਲੀ ਕਾਹਤੋਂ ਕਰਦੇ ਹਾਂ। ਇੱਕ ਮਿੰਟ, ਇਹ ਕੀ ਆ? ਉਹ ਬਲੇਡ ਹੈ। ਉਹ ਤਾਂ ਮੈਨੂੰ ਵੀ ਦਿਖਦਾ ਪਿਆ ਬਲੇਡ ਹੈ, ਪਰ ਇਹ ਤੂੰ ਮੈਨੂੰ ਕਿਉਂ ਦੇ ਰਿਹਾ? ਉਹ ਦੇ ਥੋੜ੍ਹੀ ਰਿਹਾ। ਹੋਰ ਉਹ ਮੈਂ ਤਾਂ ਇਹ ਕਹਿਣਾ ਵੀ ਤੁਸੀਂ ਸਿੱਧਾ ਸਿੱਧਾ ਮੇਰਾ ਪ੍ਰਪੋਜ਼ ਐਕਸੈਪਟ ਕਰ ਲਓ, ਨਹੀਂ ਮੈਂ ਆਹ ਬਲੇਡ ਨਾਲ ਨਾ ਆਪਣੀ ਨਬਜ ਕੱਟ ਲੈਣੀ। ਅੱਛਾ, ਤੇ ਹੁਣ ਤੂੰ ਮੈਨੂੰ ਧਮਕਾਏਗਾ? ਉਹ ਯਾਰ ਧਮਕਾ ਥੋੜ੍ਹੀ ਰਿਹਾ, ਮਿੰਨਤਾਂ ਕਰ ਰਿਹਾ, ਪਲੀਜ਼ ਕਰ ਲਓ ਪ੍ਰਪੋਜ਼ ਐਕਸੈਪਟ। ਉਹ ਨਾਲੇ ਆਹ ਨਬਜ ਨੁਬਜ ਕੱਟਣ ਵਾਲਾ ਕੰਮ ਮੈਥੋਂ ਕਿੱਥੇ ਹੁੰਦਾ, ਉਹ ਮੈਂ ਤਾਂ ਡਾਕਟਰ ਤੋਂ ਟੀਕਾ ਲਵਾਉਣ ਲੱਗਿਆ ਵੀ ਡਰਦਾ। ਉਹ ਪਲੀਜ਼ ਯਾਰ ਇੱਦਾਂ ਨਾ ਦੇਖੋ, ਮੈਂ ਪੈਰੀ ਹੱਥ ਲਾ ਦਿੰਦਾ। ਰਹਿਣ ਦੇ, ਪੈਰੀ ਹੱਥ ਲਾਉਣ ਨੂੰ ਮੇਰੇ ਦਾਦੀ ਅੰਮਾ। ਉਹ ਫਿਰ ਮੈਂ ਹਾਂ ਸਮਝਾਂ। ਮੈਂ ਹਾਂ ਕਦੋਂ ਕੀਤੀ ਆ? ਉਹ ਹੱਸੀ ਤਾਂ ਜਾਂਦੇ ਯਾਰ, ਜੇ ਮੈਂ ਹੱਸ ਪਈ ਦਾ ਮਤਲਬ ਮੈਂ ਹਾਂ ਕਰਤੀ? ਮੈਂ ਤਾਂ ਤੇਰੀ ਹਾਂ ਬੇਵਕੂਫੀ 'ਤੇ ਹੱਸ ਰਹੀ ਹਾਂ। ਬੇਵਕੂਫੀ? ਹੁਣ ਕੀ ਬੇਵਕੂਫੀ ਕਰਤੀ ਮੈਂ? ਇੱਦਾਂ ਕੌਣ ਕਰਦਾ ਹੁੰਦਾ, ਕਿੰਨਾ ਕਮਲਾ ਆ ਤੂੰ। ਉਹ ਕਮਲਾ ਹੈ ਹੀ ਨਹੀਂ ਸੀ, ਪਰ ਕਰਤਾ ਤੁਹਾਡੇ ਇਸ਼ਕ ਨੇ। ਓ, ਉਹ ਪਿਆਰ ਕਰਨ ਵਾਲੇ ਨੂੰ ਨਾ ਬਹੁਤਾ ਤੜਫਾਈਦਾ ਨਹੀਂ ਹੁੰਦਾ, ਸੁਣਿਆ ਬਦਦੁਆ ਲੱਗ ਜਾਂਦੀ ਆ। ਮੈਨੂੰ ਲੱਗਦਾ ਤੂੰ ਜ਼ਿਆਦਾ ਫਿਲਮਾਂ ਦੇਖਦਾ, ਆਹ ਡਾਇਲੋਗ ਜੇ ਨਾ ਘੱਟ ਮਾਰ, ਗੱਗੂ ਵੇਲ ਨਾ ਬਣ। ਉਹ ਕਿੰਜ ਕਰਾਂ ਬਿਆਨ ਮੇਰੇ ਹਾਲਾਤਾਂ ਨੂੰ, ਆਹ ਡਾਇਲੋਗ ਦੱਸ ਦਿਆ ਦਿਲ ਦੇ ਜਜ਼ਬਾਤਾਂ ਨੂੰ। ਵਾਹ ਵਾਹ ਵਾਹ, ਕਿਆ ਬਾਤ ਹੈ, ਕਿਆ ਸ਼ਾਇਰੀ ਹੈ, ਪਰ ਮੈਨੂੰ ਤੇਰੀ ਸ਼ਾਇਰੀ ਜਮਾਂ ਪਸੰਦ ਨਹੀਂ ਹੈਗੀ। ਦੇਖ ਯਾਰ, ਮੈਂ ਤੈਨੂੰ ਉਦਣ ਵੀ ਪਿਆਰ ਨਾਲ ਸਮਝਾਇਆ ਸੀ ਵੀ ਆਪਾਂ ਦੋਸਤ ਬਹੁਤ ਵਧੀਆ, ਆ ਪਿਆਰ ਪਿਓਰ ਦੇ ਚੱਕਰਾਂ 'ਚ ਤਾਂ ਮੈਂ ਪੈਣਾ ਹੀ ਨਹੀਂ ਹੈਗਾ। ਉਹ ਚੱਲ ਠੀਕ ਹੈ, ਜੇ ਚੱਕਰਾਂ 'ਚ ਨਹੀਂ ਪੈਣਾ ਤਾਂ ਆਪਾਂ ਵਿਆਹ ਕਰਵਾ ਲੈਂਦੇ ਹਾਂ, ਮੈਂ ਤਾਂ ਵਿਆਹ ਕਰਾਉਣ ਲਈ ਤਿਆਰ ਹਾਂ। ਹਾਂ, ਹੁਣੇ ਨਾ ਲੈ ਲਾ ਤੇਰੇ ਨਾਲ ਆਵਾਂ ਮੈਂ, ਖੜ ਜਾ ਤੈਨੂੰ ਮੈਂ ਦੱਸਦੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਪਣੀ ਵੀਡੀਓ ਦਾ ਪਾਰਟ 2 ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ। 4 ਲੱਖ ਸਬਸਕ੍ਰਾਈਬਰ ਹੋਣ 'ਚ ਬਸ ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਅਤੇ ਹੁਣ ਆਪਾਂ ਬੋਲਾਂਗੇ ਪਹਿਲੇ 15 ਕਮੈਂਟ ਜਿਨ੍ਹਾਂ ਨੇ ਆਪਣੇ ਪਹਿਲੇ ਪਾਰਟ 'ਤੇ ਕੀਤੇ। ਹਾਂਜੀ, ਪਹਿਲਾ ਕਮੈਂਟ ਹੈਗਾ ਜੀ ਗੋਲਡ ਪਾਵਰ, ਅਤੇ ਅਗਲਾ ਜੀ ਪਰਵਿੰਦਰ ਚਹਿਲ, ਬੱਬੂ ਔਲਖ, ਲਵਪ੍ਰੀਤ ਸਿੱਧੂ, ਅਤੇ ਪਵਨਦੀਪ ਕੌਰ, ਐੱਸ ਆਰ ਗੇਮਿੰਗ, ਤਰਨਪ੍ਰੀਤ ਕੌਰ, ਜੈਸਮੀਨ, ਰਾਜਵਿੰਦਰ ਖੇੜਾ, ਭੁਪਿੰਦਰ ਸਿੰਘ, ਵਾਈਟ ਕਲੱਬ ਮਿਊਜ਼ਿਕ, ਮਨੇਸ਼, ਹਰਪ੍ਰੀਤ ਕੌਰ, ਜਸਪ੍ਰੀਤ ਕੌਰ, ਭੁੱਲਰ ਕਲਿੱਕ, ਅਤੇ ਰਮਨ ਕੌਰ, ਜਹਾਨ, ਅਤੇ ਜਸਨੂਰ, ਗਗਨ, ਜਸ, ਗੌਰਵ, ਦਿਲਜੋਤ ਖੰਗੂੜਾ, ਪਵਨਦੀਪ ਕੌਰ ਬੱਦੀ ਬੋਲਦੇ। ਇਹ ਸੀ ਸਾਡੇ 15 ਕਮੈਂਟ ਜਿਨ੍ਹਾਂ ਨੇ ਅਥਰੇ ਸ਼ੌਕ 25 ਸੀ ਜੀ, ਬੱਦੀ ਹੋਣਗੇ ਅਥਰੇ ਸ਼ੌਕ ਜੰਟੀ 1 'ਤੇ ਕੀਤੀ ਸੀ, ਅਤੇ ਤੁਸੀਂ ਵੀ ਕਰਿਆ ਕਰੋ, ਆਪਾਂ ਤੁਹਾਡਾ ਵੀ ਨਾਂ ਬੋਲਾਂਗੇ, ਤੁਹਾਨੂੰ ਵੀ ਖੁਸ਼ ਕਰ ਦਾਂਗੇ, ਪਰ ਪਹਿਲੇ ਕਮੈਂਟ 15 ਹੋਣੇ ਚਾਹੀਦੇ ਨੇ। ਅਤੇ ਤੁਹਾਨੂੰ ਇਹ ਪਾਰਟ 2 ਕਿਵੇਂ ਲੱਗਿਆ ਸਾਨੂੰ ਕਮੈਂਟ ਜ਼ਰੂਰ ਕਰਿਓ, ਅਤੇ ਤੁਹਾਨੂੰ ਇਹਦੇ ਵਿੱਚ ਕਿਹੜਾ ਸੀਨ ਵਧੀਆ ਲੱਗਿਆ ਉਹ ਵੀ ਸਾਨੂੰ ਕਮੈਂਟ ਕਰ ਦਿਓ, ਅਤੇ ਸ਼ੇਅਰ ਜ਼ਰੂਰ ਕਰ ਦਿਓ, ਹੈ ਨਾ। ਅਤੇ ਅਗਲਾ ਹੁਣ ਪਾਰਟ 2 'ਚ ਜੁੱਤੀਆਂ ਪੈਣ ਵਾਲੀਆਂ ਸੀ, ਹੈ ਨਾ, ਹੁਣ ਅਗਲੇ ਪਾਰਟ 'ਚ ਦੇਖਾਂਗੇ ਕੀ ਬਣਦਾ, ਹੈ ਨਾ। ਅਤੇ ਜਿਹੜੇ ਵੀ ਆਪਣੇ ਫੇਸਬੁੱਕ 'ਤੇ ਦੇਖ ਰਹੇ ਨੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਅਤੇ ਅੱਗੇ ਅਤੇ ਇੰਸਟਾਗ੍ਰਾਮ ਵੀ ਆਈ ਡੀ ਆਪਣੀ ਗੰਡੂਆਂ GTV, ਉੱਥੇ ਜ਼ਰੂਰ ਫੋਲੋ ਕਰ ਲਿਓ। ਅਤੇ ਹੋਰ ਜੀ, ਅਤੇ ਬਾਕੀ ਆਪਣਾ ਦੱਸ ਦਿਆ ਕਰੋ ਵੀ ਕਿੰਨੇ ਇਹਦੇ ਪਾਰਟ ਬਣਾਈਏ, ਬਾਕੀ 4-5 ਪਾਰਟ ਆਪਣੇ ਰਹੇ। ਵੀਡੀਓ ਲੇਟ ਤਾਂ ਹੋਊਗੀ ਸੀ ਕਿਉਂਕਿ ਗੁਰੀ ਦੇ ਐਗਜ਼ਾਮ ਚੱਲਦੇ ਸੀ। ਹਾਂਜੀ, ਉਹ ਜ਼ਰੂਰ ਨੋਟ ਕਰ ਲਿਓ ਜੀ, ਮੇਰੇ ਐਗਜ਼ਾਮ ਚੱਲ ਰਹੇ ਸੀ, ਹੁਣ ਆਪਾਂ ਜਮਾਂ ਫ੍ਰੀ ਹਾਂ, ਤਾਂ ਕਰਕੇ ਵੀਡੀਓ ਲੇਟ ਹੋ ਗਈ ਸੀ, ਤੇ ਹੁਣ ਰੈਗੂਲਰ ਲੇਟ ਹੋਣ ਦਿੰਦੇ, ਹੁਣ ਜਲਦੀ ਸਿਰਾ ਕਰਦਾਂਗੇ, ਜਲਦੀ ਉਹ ਵੀ ਚੱਲੂਗਾ, ਰੈਗੂਲਰ ਆਉਣਗੀਆਂ ਵੀਡੀਓ। ਅਤੇ ਬਾਕੀ ਬਣੇ ਰਹੋ, ਹੈ ਨਾ, ਅਤੇ ਸ਼ੇਅਰ ਕਰ ਦਿਓ, ਅਤੇ
ਆਪਦੇ ਯਾਰਾਂ ਦੋਸਤਾਂ ਪਹਿਲੇ ਤਿੰਨ ਜਣਿਆਂ ਨੂੰ ਸ਼ੇਅਰ ਕਰ ਦਿਓ ਇਹ ਵੀਡੀਓ, ਅਤੇ ਉਹਨਾਂ ਨੂੰ ਵੀ ਕਹਿ ਦਿਓ ਆਪਦੇ ਪਹਿਲੇ ਤਿੰਨ ਜਣਿਆਂ ਨੂੰ ਕਰ ਦੇਣ, ਅਤੇ ਸਕਰੀਨ ਸ਼ੋਟ ਲੈ ਕੇ ਸਾਨੂੰ ਕਮੈਂਟ ਅੱਜ ਇੰਸਟਾ 'ਤੇ ਸਟੋਰੀ ਮੈਂਸ਼ਨ ਕਰਿਓ ਜ਼ਰੂਰ, ਠੀਕ ਹੈ? ਕਮੈਂਟਾਂ 'ਚ ਹਨੇਰੀ ਠਾ ਦਿਓ ਜੀ, ਕਮੈਂਟਾਂ 'ਚ ਹਨੇਰੀ ਠਾ ਦਿਓ। ਓਕੇ ਜੀ, ਲਵ ਯੂ ਆਲ। ਓਕੇ ਜੀ। ਹੁਣ ਆ ਕੌਣ ਆ ਗਿਆ? ਉਹ ਤੂੰ ਤੂੰ ਇੱਕ ਮਿੰਟ ਯਾਰ, ਉਹ ਬਸ ਬਸ ਰਹਿਣ ਦੇ, ਤੂੰ ਕਿਉਂ ਛਿੱਤਰ ਖਾਣ ਵਾਲੀਆਂ ਗੱਲਾਂ ਕਰਦਾ ਪਿਆ? ਮੇਰਾ ਨਾ ਅੱਜ ਕਿਸੇ ਨੂੰ ਕੁੱਟਣ ਦਾ ਜਮਾ ਮੂਡ ਨਹੀਂ ਹੈਗਾ। ਇਸ ਤੋਂ ਪਹਿਲਾਂ ਮੇਰਾ ਮੂਡ ਬੜੇ, ਚੱਲ ਇੱਥੋਂ ਤੂੰ। ਓਏ ਯਾਰ, ਉਹ ਦੇਖੀ ਤੂੰ ਕਿੱਧਰ? ਓਏ ਓਏ, ਉਹ ਚੱਲ ਕੇਰਾ ਪ੍ਰਪੋਜ਼ ਤਾਂ ਕਰਦਾ, ਬਾਅਦ 'ਚ ਦੇਖੀਓ ਯਾਰ। ਉਹ ਇੱਕ ਵਾਰੀ ਸੋਚ ਲੈ, ਜੇ ਕਿਸੇ ਹੋਰ ਕੁੜੀ ਨੇ ਨਾ ਕਰਤੀ ਤੇਰਾ ਇਕੱਲਾ ਦਿਲ ਹੀ ਟੁੱਟੂ, ਜੇ ਇਹਨੇ ਨਾ ਕਰਤੀ ਦਿਲ ਦੇ ਦਿਲ ਦੇ ਨਾਲ ਨਾ ਤੇਰਾ ਹੱਡ ਵੀ ਦਿਲ ਦੇ ਦਿਲ ਦੇ ਦਿਲ ਦਿਲ। ਉਹ ਫਿਰ ਚੁੱਕ ਲੈ ਰਿਕਸ਼ਾ, ਚੱਕ ਲੈ। ਦਿਨ ਵਿੱਚ ਤੇਰੇ ਲਈ ਟਾਈਮ ਕੱਢ ਕੇ, ਇਹ ਇੱਥੇ ਕਿਉਂ ਕਰਦਾ ਮੈਂ ਪ੍ਰੋਮਿਸ ਮਿਲਣੇ? ਓ ਹੈਲੋ, ਤੂੰ ਸਾਡੇ ਘਰ ਦੇ ਬਾਹਰ ਕੀ ਕਰਦਾ ਪਿਆ? ਤੁਹਾਡਾ ਇੰਤਜ਼ਾਰ। ਕਿਉਂ? ਉਦਣ ਤੇਰੀ ਬੇਇੱਜ਼ਤੀ ਘੱਟ ਹੋ ਗਈ ਜੋ ਮੂੰਹ ਚੱਕ ਅੱਜ ਫੇਰ ਕਰਾਉਣ ਆ ਗਿਆ। ਇੰਨਾ ਬਈ ਕਿਵੇਂ ਸਾਨੂੰ